ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਕਰਦੇ ਹਾਂ ਤੁਹਾਡਾ ਨਿਊ ਵੀਡੀਓ 'ਚ। ਸੋ ਅੱਜ ਆਪਣੀ ਛੁੱਟੀ ਸੀ। ਮੈਨੂੰ ਰਾਤੀ ਬਹੁਤ ਜ਼ਿਆਦਾ ਬੁਖਾਰ ਹੋ ਗਿਆ ਸੀ ਤੇ ਇਸ ਕਰਕੇ ਮੈਂ ਹਜੇ ਰੈਸਟ ਕਰਦੇ ਹਾਂ ਤੇ ਹੁਣ ਥੋੜਾ ਮੈਂ ਠੀਕ ਲੱਗਦਾ ਪਿਆ ਸੀ, ਇਸ ਕਰਕੇ ਮੈਂ ਸੋਚਿਆ ਇੱਕ ਦੋ ਕੰਮ ਕਰ ਲੈਂਦੇ ਹਾਂ ਕਿਉਂਕਿ ਛੁੱਟੀ ਦਾ ਫਾਇਦਾ ਉਠਾਇਆ ਜਾ ਸਕੇ। ਤੇ ਹੁਣ ਮੈਂ ਜਾਊਂਗਾ ਆਪਣੀ ਬਾਈਕ ਦੀ ਸਰਵਿਸ ਕਰਾਉਣ ਤੇ ਇੱਕ ਦੋ ਹੋਰ ਕੰਮਾਂ ਦਾ ਥੋੜਾ ਝੋਲ ਜੀ ਵੱਜਣ ਦੀ, ਉਹ ਵੀ ਆਪਾਂ ਚੈੱਕ ਕਰਾਵਾਂਗੇ ਕਿਉਂ ਵੱਜਣ ਦੀ ਆ ਤੇ ਨਾਲੇ ਕਰਾਵਾਂਗੇ ਸਰਵਿਸ। ਤੇ ਹੁਣ ਆਪਾਂ ਜਾਵਾਂਗੇ ਆਪਣੇ ਮਨ ਨੂੰ ਠੀਕ ਕਾਲੋ ਭਾਜੀ ਕੋ। ਸੋ ਮੈਂ ਉਹਨਾਂ ਕੋਲ ਹੀ ਹਰ ਵਾਰ ਸਰਵਿਸ ਕਰਾਉਣਾ ਤੇ ਤੁਹਾਨੂੰ ਮਿਲਦੇ ਆ ਉਹਨਾਂ ਕੋਲ ਜਾ ਕੇ। This is all you need. Be your everything. Yeah, I'll be your everything. Still too soon to feel. Please just say it's real. More than just a thrill. Not just in it for the thrill. I'm in it for the love. Cause love is the touch. ਹਾਂਜੀ, ਅੱਜ ਆਪਾਂ ਆਏ ਸੀ ਆਪਣੇ ਕਾਲੋ ਭਾਜੀ ਕੋਲ ਸਰਵਿਸ ਕਰਵਾਉਣ ਆਪਣੀ ਡਿਸਕਵਰ ਦੀ। ਸੋ ਭਾਜੀ ਦੀ ਦੁਕਾਨ ਇੱਥੇ ਹੈਗੀ ਆ ਟਰੱਕਾਂ ਵਾਲੇ ਅੱਡੇ 'ਚ, ਜਿਹੜਾ ਪੁਰਾਣਾ ਸਿਨੇਮਾ ਹੁੰਦਾ ਸੀ ਇੱਧਰਲੇ ਬੰਨੇ, ਉਹਦੇ ਬਿਲਕੁਲ ਓਪੋਜ਼ਿਟ। ਕਾਲੋ ਅੱਖਾਂ ਬਣਾਈਆਂ ਵਾ। ਸੋ ਆਪਣਾ ਹੋਏਗਾ ਇੱਕ ਫਿਲਟਰ ਚੇਂਜ ਤੇ 에ਅਰ ਫਿਲਟਰ ਹੁੰਦਾ ਪਿਆ ਕਲੀਨ। ਆਇਲ ਤੇ ਕਾਫੀ ਕਾਲਾ ਹੋ ਗਿਆ ਸੀ ਵੈਸੇ ਜੀ। ਕਾਲੋ ਵੀਰ ਸਾਨੂੰ ਦੱਸਦਾ ਪਿਆ ਸੀ ਕਿ ਸਾਡੀ ਬਾਈਕ ਜਾਂਦੀ ਹੈ ਥੋੜੀ ਇੱਕ ਤਰਫ, ਤਾਂ ਇਸ ਕਰਕੇ ਦੁਬਾਰਾ ਚੈੱਕ ਕਰਨ ਗਏ ਆ ਤੇ ਇਹਦੇ ਨਾਲ ਸਾਡਾ ਅਗਲੇ ਟਾਇਰ ਇੱਕ ਬੰਨਿਓ ਘਸ ਗਿਆ ਵਾ, ਤੁਹਾਨੂੰ ਦਿਖਾਉਂਦੇ ਆ ਅਗਲੀ ਵੀਡੀਓ 'ਚ। ਤੇ ਆਪਾਂ ਇੱਕ ਫਿਲਟਰ ਚੇਂਜ ਕਰਾਇਆ ਤੇ ਸਰਵਿਸ ਕਰਾਈ ਆ ਤੇ ਸੈਲਫ ਦੀਆਂ ਵੀ ਗੋਲੀਆਂ ਪੈਣੀਆਂ ਸੀ ਕਿਉਂਕਿ ਸੈਲਫ ਕੰਮ ਨਹੀਂ ਕਰਦੀ ਪਈ। ਦੇਖਦੇ ਹਾਂ ਭਾਜੀ ਕੋ ਜੇ ਹੈਗੀਆਂ ਸੈਲਫ ਦੀਆਂ ਗੋਲੀਆਂ ਤੇ ਆਪਾਂ ਜ਼ਰੂਰ ਪਵਾਵਾਂਗੇ ਤੇ ਨਾਲੇ ਬਾਈਕ ਕਰਾਂਗੇ ਵਾਸ਼। ਸੋ ਆਪਣਾ ਡਿਸਕਵਰ ਹੋਂਡਾ ਡਿਸਮੈਂਟਲ ਤੇ ਇਹਦਾ ਥੋੜ੍ਹਾ ਨਾ ਚੱਕੇ 'ਚ ਹੈਗਾ ਸੀ ਫਰਕ, ਜਿੱਦਾਂ ਤੁਸੀਂ ਵੇਖ ਸਕਦੇ ਹੋ। ਇੱਧਰ ਸਾਡੀਆਂ ਗੱਡੀਆਂ ਪੂਰੀਆਂ ਉੱਡ ਚੁੱਕੀਆਂ ਤੇ ਇੱਧਰ ਥੋੜ੍ਹੀਆਂ ਬਾਕੀ ਆ ਤੇ ਥੋੜ੍ਹਾ ਇੱਕ ਬੰਨੇ ਨੂੰ ਖਿੱਚਦਾ ਸੀ ਇਹ, ਇਸ ਕਰਕੇ ਆਪਾਂ ਇਹਨੂੰ ਹੁਣ ਇਹਦੀ ਟੀਚ 'ਚ ਥੋੜ੍ਹਾ ਫਰਕ ਵੱਧ ਖਰਾਦੀ ਕੋ ਕਰਾਵਾਂਗੇ ਠੀਕ। ਤੇ ਬਾਕੀ ਜਿਹੜਾ ਪਿਛਲਾ ਵੀਲ ਆ ਉਹ 'ਚ ਵੀ ਥੋੜ੍ਹਾ ਜਿਹਾ ਹੈਗਾ ਸੀ ਝੋਲ ਜਿਹਾ, ਤੇ ਉਹ ਵੀ ਹੁਣ ਖਰਾਦੀ ਕੋ ਸਹੀ ਹੋਏਗਾ। ਸੋ ਇਸ ਕਰਕੇ ਦੋਵੇਂ ਚੱਕੇ ਖੁੱਲ੍ਹਦੇ ਪਏ ਆ। ਸੋ ਕਾਲੋ ਭਾਜੀ ਚੱਲੇ ਆ ਟੈਸਟ ਡਰਾਈਵ ਲੈਣ। ਹਾਂਜੀ ਭਾਜੀ, ਮੇਰਾ ਕਿਹੜਾ ਕੰਮ ਹੋਇਆ ਬਾਈਕ ਦਾ? ਸੋ ਆਪਾਂ ਓਨਰ ਨੂੰ ਪੁੱਛਦੇ ਹਾਂ। ਹਾਂਜੀ ਭਾਜੀ ਦੱਸਿਓ। ਇੱਕ ਯਾਰ ਦਾ ਚੱਕੇ ਦਾ ਲਵਾਇਆ ਵਾ ਬੈਰਿੰਗ ਦਾ ਬੁਸ਼, ਹਾਂਜੀ, ਤੇ ਇੱਕ ਤੇਲ ਸਰਵਿਸ, ਠੀਕ ਹੈ, ਤੇ ਇੱਕ ਆਪਣੇ ਅਗਲਾ ਚੁੰਟਾ ਸਿੱਧਾ ਕਰਾਇਆ ਵਾ। ਹਾਂਜੀ, ਤੇ ਉਹ ਵਿੰਗਾ ਕਰਤੇ ਹੋਇਆ ਉਹ ਤੁਸੀਂ ਮਾਰਿਆ ਮੁਰਿਆ ਹੋਣਾ ਕਿਤੇ ਮੋਟਰਸਾਈਕਲ ਖਾਦੀ ਕੀਤੀ ਜੇ ਤੇ ਦੂਜਾ ਨਹੀਂ ਇੱਦਾਂ ਨਹੀਂ ਹੋਇਆ, ਉਹ ਵੈਸੇ ਹੋ ਗਿਆ ਹੋਣਾ ਵਾ। ਤੁਸੀਂ ਕਹਿਣ ਨਹੀਂ ਡੇ ਟਰਾਲੀ ਵੱਜੀ ਆ? ਟਰਾਲੀ ਇਹ ਆਪ ਵੱਜੀ ਆ ਕੇ ਪਛਾਣ। ਤੇ ਬਾਕੀ ਮੇਰੀਆਂ ਗੋਲੀਆਂ ਕਦੋਂ ਆਉਣਗੀਆਂ ਸੈਲਫ ਵਾਲੀਆਂ? ਆ ਜਾਣੀਆਂ ਭਾਜੀ ਤੇ 5 ਮਹੀਨੇ ਅੱਗੇ ਹੋ ਗਏ ਆ ਤੇ ਕਿੰਨੀ ਕੁ ਵੇਟਿੰਗ ਕਰਨੀ ਪਊ? ਆਈਆਂ ਤੁਸੀਂ ਮੁੜ ਕੇ ਆਏ ਨਹੀਂ ਤੇ ਤੁਸੀਂ ਫੋਨ ਨਹੀਂ ਕੀਤਾ? ਨੰਬਰ ਹੈਗਾ ਤੁਹਾਡੇ ਕੋਲ? ਨੰਬਰ ਤਾਂ ਟਗਵਾ ਦਿਆ ਕੋਈ ਨਹੀਂ, ਹੁਣ ਦੇ ਦੋ ਤੁਸੀਂ ਯਾਰ, ਕੋਈ ਨਹੀਂ ਕਰਾਂਗਾ ਹੁਣ। ਠੀਕ ਆ। ਤੇ ਸਾਡਾ ਬਿੱਲ ਬਣਿਆ ਸੀ 1400 ਰੁਪਇਆ, ਇਹਨਾਂ ਨੇ ਕੀਤਾ ਡਿਸਕਾਊਂਟ। ਘੱਟ ਦਿੱਤੇ ਆ ਤੇ ਅੱਗੇ ਬਿਲਕੁਲ ਜਾਇਦਾ ਜੀ। ਨਹੀਂ ਠੀਕ ਆ, ਹੁਣ ਚਲੋ ਫਿਰ ਅੱਗੇ ਕਰਦੇ ਹਾਂ ਗੱਲਬਾਤ। ਚਲੋ ਓਕੇ ਭਾਜੀ। ਸੋ ਆਪਣੀ ਸਰਵਿਸ ਹੋ ਚੁੱਕੀ ਆ ਡਨ ਤੇ ਆਪਣੀ ਬਾਈਕ ਆਪਾਂ ਕਰ ਲਈ ਆ ਚੈੱਕ ਤੇ ਹੁਣ ਜਾਵਾਂਗੇ ਘਰ। ਹਾਂਜੀ, ਅੱਜ ਦੇ ਦੂਜਾ। ਸੋ ਸਰਵਿਸ ਆਪਾਂ ਪਰਸੋਂ ਡਨ ਕਰਾ ਲਈ ਸੀ ਤੇ ਕੱਲ ਮੈਨੂੰ ਮੰਮੀ ਹੁਣਾਂ ਨਾਲ ਜਾਣਾ ਪੈ ਗਿਆ ਕਿਤੇ ਅਰਜੈਂਟ, ਤੇ ਇਸ ਕਰਕੇ ਆਪਾਂ ਵਾਸ਼ਿੰਗ ਨਹੀਂ ਕਰਾ ਸਕੇ। ਤੇ ਅੱਜ ਤੋਂ ਪਹਿਲਾਂ ਲਵਾਂਗੇ ਆਪਣੇ ਥੋੜ੍ਹੇ ਕੱਪੜੇ, ਉਸ ਤੋਂ ਬਾਅਦ ਘਰ ਦਾ ਇੱਕ ਦੋ ਕੰਮ ਹੈਗਾ ਤੇ ਮੰਮੀ ਕਹਿੰਦੇ ਪਏ ਸੀ ਬਣਾਉਣਾ ਵਾ ਅੱਜ ਆਪਾਂ ਸਾਗ। ਸੋ ਸਾਗ ਵੇਖਾਂਗੇ ਜੇ ਕਿਤੇ ਵਧੀਆ ਮਿਲ ਜਾਂਦਾ ਤੇ ਉਸ ਤੋਂ ਬਾਅਦ ਕਰਾਵਾਂਗੇ ਆਪਣਾ ਟੈਸਟ
ਸੋ ਬੁਖਾਰ ਜਿਵੇਂ ਕਿ ਕਦੀ ਛੱਡ ਜਾਂਦਾ ਕਦੀ ਲੱਥ ਜਾਂਦਾ ਤੇ ਆਪਾਂ ਟਾਈਫਾਇਡ ਚੈੱਕ ਕਰਾਵਾਂਗੇ। ਸੋ ਆਪਾਂ ਅਪੋਲੋ ਲੈਬੋਰਟਰੀ ਜਾਵਾਂਗੇ, ਉੱਥੇ ਆਪਾਂ ਨੂੰ ਦੇਵਾਂਗੇ ਸੈਂਪਲ। ਉਸ ਤੋਂ ਬਾਅਦ ਜੇ ਟਾਈਮ ਬਚਿਆ ਤੇ ਸਿਹਤ ਨੇ ਦਿੱਤਾ ਸਾਥ ਤੇ ਆਪਾਂ ਗੱਡੀ ਦੀ ਅਲਾਈਨਮੈਂਟ ਵੀ ਕਰਾਵਾਂਗੇ ਅੱਜ, ਤੇ ਨਾਲੇ ਜਿਹੜਾ ਪੰਚਰ ਸੀ ਇੱਕ ਟਾਇਰ ਤੇ ਉਹਨੂੰ ਵੀ ਕਰਾਵਾਂਗੇ ਫਿਕਸ। ਹਾਂਜੀ ਸ਼ੋਪਿੰਗ ਹੋ ਚੁੱਕੀ ਆ ਡਨ। ਆਪਾਂ ਲੈ ਆਂਦਾ ਵਾ ਸਾਗ ਪਲੱਸ ਆਪਣੇ ਥੋੜੇ ਕੱਪੜੇ ਲੈਣੇ ਸੀ, ਉਹ ਵੀ ਲੈ ਲਿਆ। ਹਾਂਜੀ ਹੁਣੇ ਘਰ ਆਏ ਤਾਂ ਪਤਾ ਲੱਗਾ ਕਿ ਸਿਮਰਜੀਤ ਵੀ ਘਰ ਵਾਪਸ ਆ ਚੁੱਕਾ ਵਾ ਆਪਣੀ ਮਾਸੀ ਕੋ ਹੋ ਕੇ। ਤੇ ਹੁਣ ਆਪਾਂ ਕਰਦੇ ਆਂ ਦੀਵਾਲੀ ਦੀਆਂ ਤਿਆਰੀਆਂ, ਕਿਉਂਕਿ ਦੀਵਾਲੀ ਆ ਗਈ ਆ ਲੱਗ ਗਏ ਤੇ ਕਰੀਏ ਸਫਾਈਆਂ। ਪਲੱਸ ਆਪਾਂ ਤੋਂ ਵਿਹੜਾ ਵੀ ਧੋਣਾ ਵਾ ਤੇ ਪਲੱਸ ਸਾਗਬੰਦ ਦੀ ਰਸਮ ਸ਼ੁਰੂ ਹੋ ਗਈ ਆ। ਇਹਦੀ ਪਹਿਲਾਂ ਸਫਾਈ ਹੋਏਗੀ, ਫਿਰ ਧਵਾਈ ਹੋਏਗੀ, ਫਿਰ ਕਟਾਈ ਹੋਏਗੀ, ਫਿਰ ਕੁੱਕਰ 'ਚ ਜਾਏਗਾ ਤੇ ਉਸ ਤੋਂ ਬਾਅਦ ਖਾਵਾਂਗੇ ਸਾਗ ਤੇ ਨਾਲੇ ਤੁਹਾਨੂੰ ਦੱਸਾਂਗੇ ਵੀ ਸਾਗ ਕਿੱਦਾਂ ਬਣਾਇਆ ਜਾਂਦਾ ਨਾਲ। ਹਾਂਜੀ ਰਿਪੋਰਟ ਤਾਂ ਸਾਨੂੰ ਮਿਲ ਗਈ ਆ ਤੇ ਰਿਪੋਰਟ ਨੋਰਮਲ ਹੀ ਆਈ ਆ, ਕੋਈ ਵੱਡਾ ਇਸ਼ੂ ਨਹੀਂ ਆ। ਥੋੜੀ ਜਿਹੀ ਹੈ ਵਾ ਪ੍ਰੋਬਲਮ, ਸੋ ਆਪਾਂ ਫਿਕਸ ਕਰ ਲਾਂਗੇ ਹੌਲੀ ਹੌਲੀ ਵਧੀਆ ਡਾਈਟ ਨਾਲ। ਤੇ ਬਾਕੀ ਹੁਣ ਸਾਗ ਉੱਧਰ ਬਣਦਾ ਪਿਆ ਵਾ ਤੇ ਹੁਣ ਪਹਿਲਾਂ ਪੀਏ ਕੌਫੀ ਤੇ ਉਸ ਤੋਂ ਬਾਅਦ ਕਰਦੇ ਹਾਂ ਬਾਕੀ ਦੀ ਗੱਲਬਾਤ। ਹਾਂਜੀ ਸੋ ਆਪਾਂ ਚੱਲੇ ਆ ਹੁਣ ਚੁੱਲ੍ਹਾ ਲੈਣ ਤੇ ਆਪਾਂ ਭਗਵੰਤ ਨੂੰ ਫੋਨ ਕੀਤਾ ਸੀ ਤੇ ਉਹਨਾਂ ਦੇ ਪਿੰਡੋਂ ਲਵਾਂਗੇ ਚੁੱਲ੍ਹਾ ਤੇ ਸਿਮਰਜੀਤ ਮੇਰੇ ਨਾਲ ਚੱਲਾ ਵਾ। ਤੇ ਕਿਉਂਕਿ ਚੁੱਲ੍ਹੇ ਦਾ ਸਾਗ ਤੁਹਾਨੂੰ ਵੀ ਪਤਾ ਵਾ ਜ਼ਿਆਦਾ ਸਵਾਦ ਹੁੰਦਾ ਵਾ ਗੈਸ ਨਾਲੋਂ। ਤੇ ਹੁਣ ਆਪਾਂ ਜਾਵਾਂਗੇ ਬਾਈਕ ਤੇ। ਹਾਂਜੀ ਜਾਣੇ ਪਏ ਆ ਭੁੰਬਲੀ ਤੇ ਰਸਤਾ ਅੱਜ ਕਾਫੀ ਖਾਲੀ ਆ ਤੇ ਮੌਸਮ ਵੀ ਬਹੁਤ ਵਧੀਆ, ਨਾ ਹੀ ਜ਼ਿਆਦਾ ਧੁੱਪ ਆ ਤੇ ਨਾ ਹੀ ਨਹੀਂ ਠੰਡਾ, ਪਰ ਆਪਾਂ ਆਪਣੀ ਸੇਫਟੀ ਵਾਸਤੇ ਪਾਈ ਆ। ਤੇ ਸਿਮਰਜੀਤ ਕਰਦਾ ਪਿਆ ਵਾ ਰਾਈਡ ਤੇ ਐਂ ਦੇ ਭੁੰਬਲੀ ਸਾਨੂੰ ਸ਼ਾਰਟਕਟ ਪੈ ਜਾਂਦਾ, ਉਹਦਾ ਕੁੰਡੇ ਦਾ ਵੱਡਾ ਵਾ ਤੇ ਇਹ ਵਾਲਾ ਰਸਤਾ ਵਧੀਆ। ਸੋ ਸਾਡੇ ਪਪੂਲਰ ਵੀ ਏਡੇ ਹੋ ਜਾਂਦਾ ਪਿੱਛੇ, ਇਸ ਤੋਂ ਵੱਡੇ ਆ ਇਹਨਾਂ ਦੀ ਤਾਂ ਪਿੱਛੇ ਜਿਹੇ ਕਟਾਈ ਹੋਈ ਸੀ ਤੇ ਆਪਾਂ ਵੀ ਪਪੂਲਰ ਲਾਏ ਆ। ਸੋ ਹਰ ਇੱਕ ਨੂੰ ਕੋਈ ਨਾ ਕੋਈ ਬੂਟਾ ਲਾਉਣਾ ਚਾਹੀਦਾ, ਸਾਡਾ ਹੀ ਫਾਇਦਾ ਵਾ, ਕੱਲ੍ਹ ਨੂੰ ਸਾਨੂੰ ਆਕਸੀਜਨ ਮਿਲਦੀ ਆ। ਉਹ ਹੈ ਆਪਣੇ ਡੈਡੀ ਜੀ ਤੇ ਮਾਮਾ ਜੀ ਤੇ ਹੁਣ ਤੁਹਾਨੂੰ ਅਲੱਗ-ਅਲੱਗ ਭਾਸ਼ਾ 'ਚ ਬੋਲ ਕੇ ਦੱਸਣਗੇ। ਮਿਸਟਰ ਕੋਇਆ ਜੀ, ਇੰਗੜੇ ਵਾ ਇੰਗੜੇ ਪੋਇਆ ਤੇ ਇੰਗੜੇ ਯੂਪੀ ਵਾਲ ਦੀ ਆਣੀ ਯੂਪੀ ਵਾਲ ਦੀ ਨਹੀਂ ਯਾਰ ਸਾਡੀ ਇਹ ਕਿੱਥੋਂ ਦੀ ਪਲੇਟ ਇਹ ਕਰਨਾਟਕਾ ਦੀ ਸੋ ਇਹ ਕਰਨਾਟਕਾ ਦੀ ਭਾਸ਼ਾ ਹੀ। ਹਾਂ। ਤੇ ਇੱਕ ਉਹ ਜਿਹੜਾ ਬੋਲਦੇ ਹੁੰਦੇ ਆ ਇੱਕ ਹੋਰ ਤੁਸੀਂ याद नहीं होती पई, हुण बुजुर्ग हो गए काफी। एक बात है ना, हेलो यार, वो ना और गिलास पानी कुड़े और गिलास नीर कुड़े। अरे इंगड़े वा ये केड़ी भाषा जी? और गिलास नीर कुड़े और गिलास ये केड़ी भाषा जी? सारी कर्नाटका दी है। ਇਹ ਕਰਨਾਟਕਾ। ਸੋ ਕਰਨਾਟਕਾ ਤੁਸੀਂ ਕੀ ਕਰਦੇ ਰਹੇ? ਕਰਨਾਟਕਾ ਉੱਥੇ ਕੀ ਕਰਦੇ ਰਹੇ? ਕੰਮ ਲਿਆ ਸੀਗੇ। ਸੋ ਉਹ ਮੇਰੇ ਡੈਡੀ ਜੀ ਦੇ ਮਾਮਾ ਜੀ ਇਹ ਠੇਕੇਦਾਰ ਤੇ ਉੱਥੇ ਵੀ ਕੰਮ ਕਰਕੇ ਆਏ ਆ। ਤੇ ਬਾਕੀ ਇਹ ਇੱਕ ਭਾਸ਼ਾ ਮੇਰੇ ਨਾਲ ਬੋਲਦੇ ਹੁੰਦੇ ਸੀ, ਹੁਣ ਇਹ ਚੇਤਾ ਨਹੀਂ ਹੁੰਦਾ ਪਿਆ ਇਹਨਾਂ ਨੂੰ, ਕਾਫੀ ਬਜ਼ੁਰਗ ਹੋ ਗਏ ਆ। ਤੇ ਚੇਤਾ ਆਇਆ ਕਿ ਜਿਹੜੀ ਬੋਲਦੇ ਹੁੰਦੇ ਤੁਸੀਂ ਕਿਹੜੀ? ਯਾਦ ਨਹੀਂ। ਬਿਹਾਰ ਦੀ ਬੋਲੇ। अरे बात सुन मेरे यार, बिहार जो है ना यार की किन सुननी ਮੈਨੂੰ ਸੁਣਾਓ। ਸੋ ਓਕੇ ਕਾਕੇ ਬਾਏ ਕਰ ਦੇ, ਬਾਏ ਕਰ ਮੋਟੇ ਆਈ ਆ। ਸੋ ਚਲੋ ਹੁਣ ਚੱਲਦੇ ਆਪਾਂ ਘਰ। ਤੇ ਕੁੱਲ ਮਿਲਾ ਕੇ ਗੱਲ ਇਹ ਆ, ਸਾਨੂੰ ਚੁੱਲ੍ਹਾ ਨਹੀਂ ਮਿਲਿਆ ਕਿਉਂਕਿ ਜਿੰਨਾ ਕੋ ਚੁੱਲ੍ਹਾ ਲੈਣਾ ਸੀ ਉਹ ਚਲ ਗਏ ਆ ਵਾਂਡੇ। ਸ਼ਾਮਾਂ ਦੱਸੂਗਾ, ਸ਼ਾਮਾਂ ਨੂੰ ਹੁਣੇ ਹੀ ਦੱਸੋ ਫਿਰ। ਚਲੋ ਬਿਹਾਰ ਦੀ ਭਾਸ਼ਾ ਜਿਹੜੀ ਆ ਤੈਨੂੰ ਸਾਰੀ ਦੱਸੂਗਾ। ਠੀਕ ਆ। ਤੇ ਆਪਣੇ ਕਹਿਣ ਦੇ ਆ ਪਾਪਾ ਜੀ ਆਂਦੇ ਮੈਂ ਆਪਣੀ ਜਿੰਨੀਆਂ ਵੀ ਲੈਂਗੁਏਜ ਤੁਹਾਨੂੰ ਦੱਸਾਂਗੇ ਸ਼ਾਮ ਨੂੰ। ਸੋ ਬਾਕੀ ਇਹਨਾਂ ਨਾਲ ਕਰਦੇ ਆ ਗੱਲਬਾਤ ਤੇ ਚੱਲਦੇ ਆ ਘਰ। ਜਾਂਦੇ ਆਪਾਂ ਇੱਕ ਵਾਰੀ ਪਤਾ ਕਰ ਹੀ ਲਿਆ ਤੇ ਸਾਨੂੰ ਮਿਲ ਹੀ ਗਿਆ ਜੇ ਚੁੱਲ੍ਹਾ,
ਇਹ ਆ ਬਰਥਡੇ ਦੇ ਵਿੱਚ ਬਣਿਆ ਪਿਆ ਇਹ ਚੁੱਲ੍ਹਾ ਤੇ ਆਪਾਂ ਅੰਦਾਜ਼ੇ ਲੈ ਤੇ ਹੁਣ ਜਾਵਾਂਗੇ ਬਾਈਕ ਵਾਸ਼ ਕਰਾਉਣ ਤੇ ਅੱਜ ਹੈਗਾ ਵਾ ਸੰਡੇ ਤੇ ਸ਼ਾਇਦ ਸ਼ੌਪ ਬੰਦ ਹੋਵੇ ਤੇ ਸ਼ਾਇਦ ਓਪਨ ਵੀ ਹੋ ਸਕਦੀ ਆ ਜਾ ਕੇ ਦੇਖਦੇ ਆ ਤੁਸੀਂ ਨਹੀਂ ਖਾਓਗੇ ਤੁਸੀਂ ਨਹੀਂ ਖਾਓਗੇ ਤੁਹਾਨੂੰ ਨਹੀਂ ਦੇਣਾ ਤੁਹਾਨੂੰ ਨਹੀਂ ਦੇਣਾ ਖਾਣਾ ਤਾਂ ਨਹੀਂ ਤੋ ਮਾਨੋ ਆਂਦੀ ਆਪਾਂ ਵੀ 버ਗਰ ਖਾਣਾ ਅੱਜ ਕੁੱਤੇ ਨਹੀਂ ਖਾਂਦੇ ਭੁੱਖੀ ਹੈ ਕੁੱਤੇ ਨਹੀਂ ਖਾਂਦੇ ਹਾਂਜੀ એનર્ਜੀ ਗਈ ਆ ਮੁੱਕ ਤੇ ਵਾਸ਼ਿੰਗ ਕਰਾ ਕੇ ਆਪਾਂ ਆ ਗਏ ਆ ਘਰ ਤੇ ਹੁਣ ਕੀਤੀ ਜਾਵੇਗੀ ਰੈਸਟ ਨਾਲੇ ਖਾਣੇ ਆ ਮੈਡੀਸਨ ਸੋ ਅੱਜ ਦੀ ਵੀਡੀਓ ਚ ਇੰਨਾ ਹੀ ਤੇ ਵੀਡੀਓ ਵਧੀਆ ਲੱਗੀ ਤੇ ਇਸ ਨੂੰ ਲਾਈਕ ਕਰੋ ਕਮੈਂਟ ਕਰੋ ਸ਼ੇਅਰ ਕਰੋ ਆਪਣੀ ਫੈਮਿਲੀ ਆਪਣੇ ਫਰੈਂਡਸ ਨਾਲ ਤੇ ਤੁਹਾਡਾ ਆਪਣਾ ਗੱਗੂ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਪਿਆਰ ਆਪਣੇ ਗੱਗੂ ਤੇ ਬਰਸਾਉਂਦੇ ਰਹੋ ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਚ ਤਦ ਤੱਕ ਲਈ ਸਤਿ ਸ਼੍ਰੀ ਅਕਾਲ